ਹਾਂਜੀ ਚੀਮਾ ਸਾਹਿਬ, ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਜ਼ਬਰਦਸਤ ਧਮਾਕਾ ਹੋਇਆ, ਉਹਦੇ ਉੱਤੇ ਤੁਹਾਡਾ ਕੀ ਕਹਿਣਾ? ਦੇਖੋ, ਬਹੁਤ ਹੀ ਮੈਂ ਸਮਝਦਾ ਕਿ ਮਦਭਾਗੀ ਇੰਸੀਡੈਂਟ ਹੈ, ਬੜਾ ਦੁਖਦਾਈ ਗੱਲ ਹੈ ਜੀ। ਔਰ ਪੰਜਾਬ ਵਾਸਤੇ ਜਿਹੜੀ ਹੈਗੀ ਹੈ, ਪੰਜਾਬ ਦੇ ਆਉਣ ਵਾਲੇ ਸਮੇਂ ਵਾਸਤੇ ਬਹੁਤ ਹੀ ਚਿੰਤਾਜਨਕ ਸੰਕੇਤ ਜਿਹੜਾ ਇਹ ਬਲਾਸਟ ਜਿਹੜਾ ਅੱਜ ਹੋਇਆ ਉਹ ਦੇ ਰਿਹਾ ਜੀ। ਔਰ ਮੈਂ ਸਮਝਦਾ ਕਿ ਜਿਹੜਾ ਕਈ ਦਿਨਾਂ ਤੋਂ ਸਟੇਟਮੈਂਟਸ ਵੀ ਆ ਰਹੀਆਂ ਸੀ, ਪੰਜਾਬ ਦੇਸ਼ ਦੇ ਫੌਜ ਦੇ ਮੁਖੀ ਨੇ ਵੀ ਕਿਹਾ ਕਿ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਆ, ਹੋਰ ਵੀ ਇੰਟੈਲੀਜੈਂਸ ਰਿਪੋਰਟਸ ਇਸੇ ਤਰ੍ਹਾਂ ਦੀ ਆ ਰਹੀਆਂ ਸੀ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਖਤਰਾ। ਅਸੀਂ ਵੀ ਬਹੁਤ ਵਾਰੀ ਕਿਹਾ ਹੈ ਕਿ ਜਿਹੜੇ ਕੰਮ ਇਸ ਵੇਲੇ ਸੂਬੇ ਦੀ ਕਾਂਗਰਸ ਸਰਕਾਰ ਕਰ ਰਹੀ ਹੈ, ਜੇ ਵਾਰ ਹੀ ਖੇਤ ਨੂੰ ਖਾਣ ਲੱਗ ਜਾਵੇ ਤੇ ਸੂਬਾ ਜ਼ਿਆਦਾ ਦੇਰ ਬਚ ਨਹੀਂ ਸਕਦਾ। ਅਸੀਂ ਵੀ ਬਹੁਤ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾਉਣ ਵਾਲੇ ਕੰਮ ਨਾ ਕਰੋ। ਬੜੀ ਮੁਸ਼ਕਿਲ ਨਾਲ ਪੰਜਾਬ ਵਿੱਚ ਅਮਨ ਸ਼ਾਂਤੀ ਕਾਇਮ ਹੋਈ ਹੈ, ਪੰਜਾਬ ਦੇ ਵਿੱਚ ਸ਼ਾਂਤੀ ਕਾਇਮ ਰੱਖੋ। ਮੈਂ ਸਮਝਦਾ ਕਿ ਇਹ ਸਾਰੀਆਂ ਅਣਗਹਿਲੀਆਂ ਦਾ ਨਤੀਜਾ ਹੈ ਕਿ ਅੱਜ ਫਿਰ ਪੰਜਾਬ ਜਿਹੜਾ ਨਿਰੰਕਾਰੀ ਉੱਥੇ ਭਵਨ ਦੇ ਵਿੱਚ ਧਮਾਕਾ ਕਰ ਦਿੱਤਾ ਗਿਆ, ਇਹਨੂੰ ਕਿਤੇ ਨਾ ਕਿਤੇ ਸਰਕਾਰਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਦੇਖੋ, ਗੱਲ ਇਹ ਹੈ ਕਿ ਦੇਸ਼ ਦੇ ਜਦੋਂ ਫੌਜ ਦਾ ਮੁਖੀ ਕੋਈ ਗੱਲ ਕਹਿੰਦਾ ਤਾਂ ਉਹਦੇ ਕਹਿਣ ਦੇ ਕੋਈ ਮਤਲਬ ਹੁੰਦਾ ਜੀ, ਪਰ ਸਾਡੇ ਸੂਬੇ ਦੇ ਮੰਤਰੀ ਉਸ ਬਿਆਨ ਨੂੰ ਵੀ ਰਾਜਨੀਤਿਕ ਬਿਆਨ ਦੇ ਤੌਰ ਤੇ ਜਿਹੜਾ ਉਹ ਲੈ ਰਹੇ ਆ, ਜਿਹੜੀ ਸਭ ਤੋਂ ਵੱਡੀ ਮੰਦਭਾਗੀ ਗੱਲ ਆ ਜੀ ਜੀ। ਔਰ ਜਿਹਨਾਂ ਨੂੰ ਲੋਕਾਂ ਨੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਲਾਗੂ ਕਰਨ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਆ, ਉਹ ਖੁਦ ਜਿਹੜਾ ਪੰਜਾਬ ਦੇ ਅਮਨ ਕਾਨੂੰਨ ਨੂੰ ਲਾਗੂ ਲਾਉਣ ਵਾਲੇ ਪਾਸੇ ਤੁਰੇ ਹੋਏ। ਠੀਕ ਹੈ ਜੀ। ਇਸ ਕਰਕੇ ਜਦੋਂ ਗੈਰ ਜ਼ਿੰਮੇਵਾਰਾਨਾ ਤਰੀਕਾ ਜਿਹੜਾ ਸਰਕਾਰਾਂ ਖੁਦ ਅਪਣਾ ਲੈਣ ਜੀ, ਤੇ ਫਿਰ ਕੋਈ ਚੰਗੇ ਦਿਨਾਂ ਦੀ ਉਮੀਦ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ। ਚੀਮਾ ਸਾਹਿਬ, ਐਚ ਐਸ ਫੂਲਕਾ ਹੋਣਾ ਦਾ ਇਨਵੈਸਟੀਗੇਸ਼ਨ ਹੋਵੇ, ਇਹਦੇ ਪਿੱਛੇ ਕੌਣ ਹੈ ਜੀ, ਲੇਕਿਨ ਜਿਹੜੀਆਂ ਪਹਿਲੀਆਂ ਸਾਰੀਆਂ ਖਬਰਾਂ ਉਹ ਸੱਚੀਆਂ ਸਾਬਤ ਹੋ ਰਹੀਆਂ, ਇਸ ਕਰਕੇ ਸਰਕਾਰ ਨੂੰ ਅੱਖਾਂ ਖੋਲਣੀਆਂ ਚਾਹੀਦੀਆਂ ਜੀ, ਔਰ ਆਪਣੀ ਜ਼ਿੰਮੇਵਾਰੀ ਦਾ ਜਿਹੜਾ ਅਹਿਸਾਸ ਆ ਉਹ ਕਰਨਾ ਚਾਹੀਦਾ। ਚੀਮਾ ਸਾਹਿਬ, ਐਚ ਐਸ ਫੂਲਕਾ ਹੋਣਾ ਦਾ ਬਿਆਨ ਸਾਹਮਣੇ ਆਇਆ, ਉਹਨਾਂ ਦਾ ਇਹ ਕਹਿਣਾ ਕਿ ਪਿਛਲੀ ਸਰਕਾਰ ਵੇਲੇ ਮੋੜ ਧਮਾਕਾ ਹੋਇਆ, ਮਤਲਬ ਕਿ ਸਿੱਧੀ ਤਰੀਕੇ ਨਾਲ ਉਂਗਲ ਚੁੱਕ ਦਿੱਤੀ ਉਹਨਾਂ ਨੇ ਤੁਹਾਡੇ ਕਾਰਜਕਾਲ ਤੇ। ਦੇਖੋ, ਗੱਲ ਇਹ ਹੈ ਨਾ ਕਿ ਮੈਂ ਘਟੀਆ ਰਾਜਨੀਤੀ ਨਹੀਂ ਇਸ ਵੇਲੇ ਕਰਨੀ ਚਾਹੁੰਦਾ ਜੀ, ਮੈਂ ਬੀਜੇਪੀ ਨੂੰ ਵੀ ਬੇਨਤੀ ਕਰਦਾ ਕਿ ਦੇਖੋ ਪੰਜਾਬ ਦੇ ਉੱਤੇ ਜਿਹੜਾ ਸਾਰਿਆਂ ਨੂੰ ਤਰਸ ਕਰਨਾ ਚਾਹੀਦਾ ਜੀ, ਜਿਹੜੀ ਸਾਹਮਣੇ ਚੀਜ਼ ਨਜ਼ਰ ਆਉਂਦੀ ਹੈ ਜੇ ਅੱਖੀ ਦੇਖ ਕੇ ਜ਼ਹਿਰ ਹਾਲੇ ਵੀ ਪੀ ਵੀ ਜਾਣਾ ਤਾਂ ਫਿਰ ਕੋਈ ਸਮਾਂ ਆ ਜਾਏਗਾ ਜਦੋਂ ਸਾਰੇ ਫਿਰ ਪਹਿਲਾਂ ਦੀ ਤਰ੍ਹਾਂ ਪਛਤਾਉਣਗੇ ਜੀ। ਜੀ ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਮਾੜੇ ਚਸ਼ਮੇ ਲਾਏ ਆ, ਘਟੀਆ ਰਾਜਨੀਤੀ ਚਾਹੇ ਕਾਂਗਰਸ ਹੈ ਚਾਹੇ ਜਾਖੜ ਹੈ ਚਾਹੇ ਗੁਰੂ ਹੈ ਚਾਹੇ ਨੇ ਜੀ, ਜੀ ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਥੈਂਕ ਯੂ।